अस्सलाम वालेकुम। लो जी ये टाइमिंग सैटिंग होगी एवरेज दी। ਇਹ ਸੁਜ਼ੂਕੀ ਐਵਰੀ ਜੀ। ਇਹ ਡਾਊਨ ਸਾਹਿਬ ਨੇ ਮਾਸ਼ਾਅੱਲਾ ਅੱਜ ਬੜੇ ਸੋਹਣੇ ਪਏ ਆਉਂਦੇ ਜੇ ਕੈਮਰੇ ਦੇ ਵਿੱਚ। ਅੱਗੇ ਨੂੰ ਧੋਤੇ ਹੀ ਹੁੰਦੇ ਨੇ। ਸਰ ਜੀ ਉਸਤਾਦ ਜੀ ਕਿੰਨੇ ਨੰਬਰ ਦਾ ਕਾਬਲਾ ਜੇ? 8 नंबर। गाना कमाओ उस्ताद। हेलो आयो ये काम तगड़े ही मेहरान की चीज़ तो काम करी पाई सासी में कर जो टाइम चैन नहीं दसना। की है उस्ताद जी? एडजस्टर एडजस्टर जी चैन का उस्ताद ਹੁਣ ਥੋੜਾ ਨਾ ਝਾਕਾ ਹੁੰਦਾ ਪਿਆ ਕਿਉਂਕਿ ਜਰਾ ਵੀਡੀਓ 'ਚ ਪਹਿਲੀ ਵਾਰੀ ਆ ਰਹੇ ਨੇ ਨਾ। ਅੱਲਾ ਦਾ ਇਹ ਲੋ ਜੀ ਥੋੜਾ ਪੋਲਾ ਕਰੋ ਇੰਜ ਕਰੋ ਨਾ। ਉਹ ਯਾਰ ਸਰਾਹ ਤੇ ਸਿੱਧਾ ਕਰਾਓ। चंगी है जरा सभी मसमार या शेख। अच्छा हाँ जी 3300 रुपया 3300 की होए नहीं ਇਹਨੂੰ ਕੋਲਾਇਆ ਸੀ ਇਹ ਮਰਾਸੀ ਨੂੰ ਗੱਡੀ ਲਈ ਹੈ ਮਹਿਰਾਨ ਆਪਣੇ ਜੋਗੀ ਲੈ ਕੇ ਆਇਆ ਤਿਆਰ ਚਲੇ। ਲਓ ਜੀ ਨੀ ਕੇਮ ਦਾ ਉਤਲਾ ਇੱਕ ਨਿਸ਼ਾਨ ਹੈ ਜੇ ਇੱਕ ਹੈ ਜੇ ਹੁਣ ਦੱਸੋ ਦੱਸੋ। ਓਕੇ नहीं जी लो जी फ्रेंड ਇਹ ਕਟਰ ਹੈ ਕਰੰਕ ਦੀ ਠੀਕ ਹੈ ਤੇ ਇਹਦਾ ਨਿਸ਼ਾਨ ਬਿਲਕੁਲ ਸਿੱਧਾ ਨਿਸ਼ਾਨ ਲੱਗਾ ਹੈ ਠੀਕ ਹੈ ਤੇ ਉਸ ਤੋਂ ਬਾਅਦ ਇੱਕ ਛੋਟਾ ਜਿਹਾ ਨਿਸ਼ਾਨ ਹੈ ਇਹ ਗਰਾਰੀ ਜਿੱਤੇ ਵੀ ਨਿਸ਼ਾਨ ਹੈ। सलमान साहब ने मोटरसाइकिल लै के दिता माछियां ਤੇ ਇਸੇ ਤਰ੍ਹਾਂ ਹੀ ਦੂਸਰੀ ਗੇਮ ਦੀ ਇਹ ਥੱਲੇ ਨਿਸ਼ਾਨ ਦਿਸ ਰਿਹਾ ਜੀ। ਉਸ ਤੋਂ ਬਾਅਦ ਇੱਕ ਹੈ ਨਿਸ਼ਾਨ ਠੀਕ ਹੈ ਸਾਨੂੰ ਡਰਾਈਵਰ ਇਸੇ ਤਰ੍ਹਾਂ ਹੀ ਇਹ ਉੱਤੇ ਨਿਸ਼ਾਨ ਨੇ ਠੀਕ ਹੈ। ਚੈਨ ਦੇ ਤਿਆੜੀਆਂ ਕੁੜੀ ਕਾਲੇ ਰੰਗ ਦੀਆਂ ਕੁੜੀਆਂ ਨੇ ਇੱਕ ਹੈ ਕੁੜੀ ਹੈ ਇੱਕ ਹੈ ਕੁੜੀ ਤੇ ਉਸ ਤੋਂ ਬਾਅਦ ਇੱਕ ਥੱਲੇ ਵੀ ਆ ਜੇ ਪੀਲੇ ਰੰਗ ਦੀ। साजी स्क्रैपर ले हुआ कोतरो सुजुकी एवरी ਵੇਖੋ ਇਹ ਸੁਜ਼ੂਕੀ ਐਵਰੀ ਇਹ ਭਾਰੀ ਨੇ ਭਾਈ ਬਾਏ ਬਾਏ ਕਰੋ ਜਰਾ ਆਏ
ਇਹ ਵੀ ਵਰਕਸ਼ਾਪ ਵਾਲੇ ਨੇ, ਇਹਨਾਂ ਨੂੰ ਬੜੀ ਸ਼ਰਮ ਆਉਂਦੀ ਹੈ। ਵਰਕਸ਼ਾਪ ਵਾਲੇ ਜਿੰਨੇ ਵੀ ਨੇ ਸਾਰੇ ਇਹਨਾਂ ਨੂੰ ਬੜੀ ਸ਼ਰਮ ਆਉਂਦੀ ਹੈ। ਇਹ ਸ਼ਰਮੀਲੇ ਨੇ। ਅਸਲਾਮ ਵਾਲੇਕੁਮ। ਇਹਨਾਂ ਦੀ ਸਿਰਫ ਇੱਕ ਡਾਊਨ ਹੀ ਆ ਜਿਹੜਾ ਬੰਦਾ ਚੰਗਾ। ਇਹ ਡਾਊਨ ਕਿਤੇ ਗਿਆ, ਲੈਟਰਿਨ ਤੇ ਨਹੀਂ ਵੜ ਗਿਆ। ਚਲੋ 10 ਨਾ